हाँ जी भाई, हल भाई देख चल पाया पक्का। हाँ जी भाई, बड़ी दुख की थोड़े ना गल जी साझी कर लाई जा रहे हैं। सारे भैन भरावां ते सारे पंजाब दे नाल, पंजाब दे जिहड़े देसां विदेशां दे विच बैठे साडे भरा उहनां दे नाल कि पंजाब दे अज हालात की ने गे। पंजाब दा जिहड़ा पाणी है, सब तो वध जिहड़ा पंजाब जाणा जांदा पाणी करके जाणा जांदा, अज पंजाब दा जिहड़ा पाणी है वो पानी कोस्ता जिहड़ा पंजाब दा पाणी उही 250 तो 300 फुट ते चला गया, जिहड़ा रहिंदा पाणी है वो पंजाब दा दूस्त हो गया। इस करके आ भरा आए ने गे मेरे कोले, इह जीरे तो कोल, जीरे कोले पिंड आ वकीलां वाला इन्हां दा जीरे कोले पिंड आ। कल भी मैं किसी प्रोग्राम च वीर सीगा, फिर जाके पता नहीं धरौले कोई कमरा इन्होंने किराए ते लैके उत्थे रहे रे भरा। अज भी मैं दो तीन धरने च मैं कितना ना कितने तुहानूं पता ही आ वी एवें सारा दिन प्रोग्राम रहिंदे ने। इस करके इन्हां भरावां ने मेरी कल दी इन्होंने बचारे भरावां ने इन्होंने बीट भी करी ते अज इन्हां दा भरावां दा मैं दुख सारा सुणिया। देखो भाई उत्थे मैं गया नहीं गा, मैं जाऊँगा भी, पर हो सकता भी ये बंदे सच बोलते होणगे ना इस चीज़ ते, पर जिहड़ी इन्हां ने मैनूं चीज़ां दिखाईआं ने उसदे आधार ते इन्हां दा सच है। पंजाब दे विच क्योंकि इस करके आस लैके आए नहीं भाना साडी आवाज़ लोगों तक पहुँचावे। हुण लोग जिहड़ी आवाज़ इन्हां दी असल तां भाना की आ, भाने नूं बनाउण वाले लोग ने गे, लोग इन्हां दी आवाज़ लोगों तक पहुँचाउंदे ने, उह देखदे आ है ना। ते भरा वकीलां वाला पिंड इहनां दा जिहड़ा किहड़ा आपणा जिला फिरोजपुर है जी, जिला फिरोजपुर आ जीरे दे कोल आ जी। उत्थों इक फैक्टरी आ शराब फैक्टरी, शराब फैक्टरी आ जिहड़ी इहनां दा, इहनां ने बोर करिया अपना उत्थे, बोर करिया अपने गुरु घर दे लई, बोर करिया पाणी लई। उत्थों जिहड़ा थल्लों के जिहड़ा इहनां दा इल्जाम इह है कि जिहड़ी फैक्टरी है, फैक्टरी जिहड़ा दूसत पाणी है कैमिकल वाला पाणी, उह सारा दा सारा धरती थल्ले पा रही है। कल्ली इस फैक्टरी की गल नहीं, बड़ियां पंजाब दे विच बड़ियां इह उदाहरणां आईआं नेगीआं कि फैक्ट्रियां ने जिहड़ियां, असीं धौला फैक्टरी ते भी मैं तां सीधा इल्जाम लाउणा कि उत्थों दी जिहड़ी धौला फैक्टरी है इहनां दी फैक्टरी, मैं उत्थे पहुँचया नहीं हैगा। धौला फैक्टरी है जिहड़ी, होर बहुत सारियां फैक्टरियां जिहड़ियां थल्ले जिहड़े वड्डे वड्डे बोर करके थल्ले कैमिकल थल्ले सारा धरती दे विच पा रहीआं नेगीआं। ਇਹ ਇਲਜ਼ਾਮ ਕਿਸਾਨ ਤੇ ਵੀ ਲੱਗਦਾ ਆ ਰਿਹਾ ਕਿ ਕਿਸਾਨ ਜਿਹੜਾ ਰੇਹਾਂ ਸਪਰੇਹਾਂ ਕਰਕੇ ਧਰਤੀ ਦੂਸਤ ਕਰਦਾ। ਕਿਸਾਨ 3 ਫੁੱਟ ਤੋਂ ਧਰਤੀ ਥੱਲੇ ਦੂਸਤ ਨਹੀਂ ਕਰ ਸਕਦਾ, ਪਰ ਜਿਹੜੀ 100-100, 200-200, 300-300, 400-400, 500-500 ਤੇ ਧਰਤੀ ਫੁੱਟ ਦੂਸਤ ਹੋ ਰਹੀ ਆ ਉਹ ਫੈਕਟਰੀਆਂ ਕਰ ਰਹੇ ਨੇ। ਫੈਕਟਰੀਆਂ ਵੱਡੇ ਬੋਰ ਕਰਾ ਕੇ ਥੱਲੇ ਜਿਹੜਾ ਦੂਸਤ ਪਾਣੀ ਉਹਨੂੰ ਧੱਕੀ ਤੁਰੀਆਂ ਜਾ ਰਹੀਆਂ ਨੇਗੀਆਂ। ਇਸ ਕਰਕੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਪੰਜਾਬ ਦੀ ਧਰਤੀ 'ਤੇ ਫੈਕਟਰੀਆਂ ਲਾਉਣੀਆਂ ਨੇ, ਅਸੀਂ ਵੱਡੇ ਵੱਡੇ ਇੰਡਸਟਰੀ ਲਾਉਣੇ ਨੇ, ਜਿਵੇਂ ਕਿ ਸਾਰੇ ਪੰਜਾਬ ਨੇ ਮੱਤੇਵਾੜੇ ਦੇ ਜਿਹੜਾ ਜੰਗਲ ਬਚਾਉਣ ਲਈ ਲੜਾਈ ਲੜੀ ਹੈ। ਪੰਜਾਬ ਦੀ ਧਰਤੀ ਫੈਕਟਰੀਆਂ ਇੰਡਸਟਰੀਆਂ ਵਾਲੀ ਨਹੀਂ ਹੈਗੀ, ਫੈਕਟਰੀਆਂ ਇੰਡਸਟਰੀਆਂ ਤੁਹਾਨੂੰ ਬਰਬਾਦ ਕਰ ਦੇਣਗੀਆਂ। ਸਰਕਾਰਾਂ ਕਹਿੰਦੇ ਨੇ ਅਸੀਂ ਹਸਪਤਾਲ ਬਣਾਉਣੇ ਆ, ਹਸਪਤਾਲ ਬਣਾਉਣ ਤੋਂ ਪਹਿਲਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧਰਤੀ ਨੂੰ ਸਾਂਭਣਾ ਜ਼ਰੂਰੀ ਹੈ ਅਤੇ ਪਾਣੀ ਨੂੰ ਸਾਂਭਣਾ ਜ਼ਰੂਰੀ ਅਤੇ ਹਵਾ ਨੂੰ ਸਾਂਭਣਾ ਜ਼ਰੂਰੀ ਹੈ। ਅੱਜ ਫੈਕਟਰੀਆਂ ਇੰਡਸਟਰੀਆਂ ਕੀ ਕਰੋਗੇ ਤੁਸੀਂ, ਪੈਸਾ ਕੀ ਕਰੋਗੇ ਜੇ ਤੁਹਾਡੇ ਕੋਲ ਪੀਣ ਵਾਲਾ ਪਾਣੀ ਨਾ ਰਿਹਾ, ਇਹਨਾਂ ਨੇ ਕਾਲਾ ਪੀਲੀਆਂ ਹੋਈਆਂ ਉੱਥੇ ਲੋਕਾਂ ਨੂੰ, ਜੇ ਤੁਹਾਡੇ ਕੋਲ ਪੀਣ ਵਾਲਾ ਪਾਣੀ ਨਾ ਹੋਇਆ ਅਸੀਂ ਇਕੱਲਾ ਪੈਸਾ ਕੀ ਕਰਾਂਗੇ, ਅਸੀਂ ਫੈਕਟਰੀਆਂ ਲਾ ਕੇ ਕੀ ਕਰਾਂਗੇ। ਦਿਖਾ ਬਾਈ ਤੇਰੇ ਹਾਲਾਤ ਮਾੜੇ ਜੇ, ਆਹ ਦੇਖ ਲਓ ਬਾਈ ਇਹਨਾਂ ਦੇ ਪਾਣੀ ਦੀ ਬੋਤਲ ਦਿਖਾ ਦੇ, ਆਹ ਮਾੜਾ ਇੱਕ ਮਿੰਟ ਸਾਈਡ ਤੇ ਕਰ ਦੇਣਾ, ਆਹ ਦੇਖ ਲਓ ਜੀ ਮਾੜੀ ਆਵਾਜ਼ ਕਰ ਦੇ। ਆਹ ਦੇਖ ਲਓ ਬਾਈ ਜੀ ਦਾਰੂ ਦੀ, ਜਿਹੜਾ ਦਾਰੂ ਹੀ ਕਹਿ, ਇਹਨੂੰ ਦਾਰੂ ਹੀ ਕਹਿ ਸਕਦੇ ਹਾਂ, ਲਾਹਨ ਨਿਕਲੀ ਜਾਂਦੀ ਆ, ਬੋਤਲ ਫੜੀ ਹੱਥ 'ਚ ਤੇ ਆਹ ਬਾਈ ਜੀ ਮਾਰਦਾ ਪਾਣੀ, ਹਾਂ ਪੂਰਾ ਮੌਸਮ ਮਾਰਦਾ ਬਾਈ ਜੀ, ਪੂਰਾ ਬੁਰਾ ਹਾਲ ਆ ਬਾਈ ਸਾਡਾ। ਥੋੜੇ ਚਿਰ ਤੱਕ ਇਹੀ ਸਿਸਟਮ ਰਿਹਾ ਨਾ, ਸਾਡੇ 5-6 ਪਿੰਡ ਕੈਂਸਰ ਬਣ ਜੂਗਾ, ਕੈਂਸਰ ਦਾ ਘਰ ਬਣ ਜੂਗਾ ਬਾਈ ਜੀ। ਅੱਛਾ, ਅਸੀਂ ਹੁਣ ਅਖੀਰ ਅੱਕੇ, ਅਸੀਂ ਅਖੀਰ ਅੱਕੇ ਆਏ ਹੁਣ ਜਮਾਂ, ਐਨ ਸਿਰਾ ਹੋ ਗਿਆ ਬਾਈ ਜੀ, ਸਾਰੇ ਲੋਕ ਆਪਣੇ ਨਾਲ ਤੁਰ ਪਿਆ, ਕਿਉਂਕਿ ਹੁਣ ਮੰਨ ਕੇ ਚਲੋ ਹੁਣ ਕਹਿੰਦੇ ਆ ਵੀ ਦਾਰੂ, ਹੁਣ ਜੇ ਮੁੰਡੇ ਦਾਰੂ ਪੀਂਦੇ ਹਨਾ, ਹੁਣ ਜੋ ਥੱਲਿਓਂ ਨਿਕਲ ਲੱਗ ਪਈ ਜ਼ਮੀਨ 'ਚੋਂ ਤੇ ਫਿਰ ਆਪਣੀਆਂ ਮਾਵਾਂ ਭੈਣਾਂ ਵੀ ਦਾਰੂ ਪੀਣਗੀਆਂ ਯਾਰ, ਲਾਹਣ ਥੱਲਿਓਂ ਨਿਕਲੀ ਤੁਰੀ ਆਉਂਦੀ ਹੈ। ਜਰ ਗੱਲ ਦਾਰੂ ਦੀ ਨਹੀਂ ਹੈਗੀ, ਦਾਰੂ ਤੋਂ ਵੀ ਖਤਰਨਾਕ ਖਤਰਨਾਕ ਆ ਜੀ, ਜਿਹੜਾ ਕੈਮੀਕਲ ਨੇ ਜਿਹੜੇ ਤੁਹਾਡੇ ਥੱਲੇ ਚਲੇ ਗਏ ਤੁਹਾਡੇ ਪਾਣੀ 'ਚ ਰਲ ਗਏ, ਇਹ ਤੁਹਾਡੀ ਬਰਬਾਦੀ ਹੈ, ਤੁਹਾਡੀ ਪੰਜਾਬ ਦੀ ਬਰਬਾਦੀ ਇਸ ਕਰਕੇ ਹੋ ਰਹੀ ਹੈ। ਤੁਹਾਡੇ ਪੰਜਾਬ ਦੀ ਧਰਤੀ ਤੇ ਲਿਆ ਲਿਆ ਫੈਕਟਰੀਆਂ ਗੱਡੀ ਜਾਂਦੇ ਨੇਗੇ, ਪੰਜਾਬ ਦੀ ਧਰਤੀ ਤੇ ਫੈਕਟਰੀਆਂ ਕੱਟਣ ਦੀ ਲੋੜ ਨਹੀਂ ਹੈਗੀ। ਇਹ ਕਹਿੰਦੇ ਅਸੀਂ ਹਸਪਤਾਲ ਬਣਾਵਾਂਗੇ, ਹਸਪਤਾਲ ਬਣਾਉਣ ਤੋਂ ਪਹਿਲਾਂ ਤੁਸੀਂ ਇਹ ਦੇਖੋ ਬੰਦਾ ਬਿਮਾਰ ਕਿਉਂ ਹੋ ਰਿਹਾ, ਅਸੀਂ ਮਰ ਕਿਉਂ ਰਿਹਾ, ਅਰਜੇ ਪਿੰਡ ਪਿੰਡ 'ਚ ਜਾ ਕੇ ਹਸਪਤਾਲ ਬਣਾ ਦਿਓ, ਮਾਰੇ ਤੁਸੀਂ ਫਿਰ ਵੀ ਨਹੀਂ ਰੋਕ ਸਕਦੇ। ਪਰ ਜਿਹੜੀ ਤੁਹਾਡਾ ਪਾਣੀ ਹੈ, ਜਿਹੜਾ ਤੁਹਾਡਾ ਤੁਹਾਡਾ 70% ਤੁਹਾਡੇ ਸਰੀਰ 'ਚ ਪਾਣੀ ਹੈ, ਹਾਂਜੀ ਤੁਹਾਡੇ ਧਰਤੀ ਹੈ, ਤੁਸੀਂ ਮਿੱਟੀ ਹੈ ਜਿਹੜੀ ਤੁਸੀਂ ਰਹਿਣੇ ਹੋ, ਹਵਾ ਜੀ ਜੋ ਤੁਸੀਂ ਸਾਹ ਲੈਂਦੇ ਹੋ, ਜੇ ਤੁਹਾਡੇ ਕੋਲ ਉਹੀ ਨਾ ਚੰਗੀਆਂ ਰਹੀਆਂ ਤੁਸੀਂ ਕੀ ਫਿਕਰੋਗੇ ਫੈਕਟਰੀਆਂ ਲਾ ਕੇ, ਉਹੀ ਰੌਲਾ ਨਾ ਹੁਣ ਸਾਡੀਆਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਜਿਹੜੀ ਗੱਲ ਕਰ ਲਾਂ, ਮੇਰੇ ਕੋਲ ਇਹੋ ਜਿਹੇ ਬਹੁਤ ਸਾਰੇ ਭਰਾ ਆਉਂਦੇ ਨੇ, ਦੇਖੋ ਮੇਰਾ ਕੰਮ ਹੁੰਦਾ ਜਿਵੇਂ ਕਹਿੰਦੇ ਵਿਆਹ ਤੋਂ ਪਹਿਲਾਂ ਵਿਆਹ ਦੀਆਂ ਤਿਆਰੀਆਂ ਕਰਨੀ, ਮੇਰਾ ਕੰਮ ਹੁੰਦਾ ਲੋਕਾਂ ਦੀ ਆਵਾਜ਼ ਬੁਲੰਦ ਕਰਨਾ। ਪਰ ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਕੋਈ ਵੀ ਜੇ ਕੋਈ ਤੁਸੀਂ ਆਪਣੇ ਮਸਲੇ ਦਾ ਹੱਲ ਕਰਾਉਣਾ, ਕੋਈ ਵੀ ਤੁਸੀਂ ਆਪਣੇ ਮਸਲੇ ਦਾ ਹੱਲ ਕਰਾਉਣਾ, ਤੁਹਾਨੂੰ ਉਹਦੇ ਲਈ ਧਰਨੇ ਤੇ ਬੈਠਣਾ ਪੈਣਾ, ਤੁਹਾਨੂੰ ਉਹਦੇ ਧਰਨੇ ਤੋਂ ਬਿਨਾਂ ਤੁਹਾਨੂੰ ਲੰਮਾ ਅੰਦੋਲਨ ਲੜਨਾ ਪੈਣਾ। ਅੰਦੋਲਨ ਲੜਨ ਤੋਂ ਤੁਹਾਡੇ ਕੋਲ ਸੌਖਾ ਕੰਮ ਇਹ ਹੈ ਨਹੀਂਗਾ ਵੀ ਜੇ ਤੁਸੀਂ ਸਰਕਾਰ ਕੋਲ ਅੱਜ ਜਾਓਗੇ,
जाके तुसी अपना कोई मसला हल करा लोगे, इन्ना जल्दी मसला होने वाला ना तो इतने पंजाब दे विच सरकारां जिहियां नेगियां कि थोड़ी पहले दिन जाके थोड़ी कोई गल सुन लैण। फिल्म भी बनी सी, एक फिल्म बनी सी दलजीत दसांझ की, वह किहड़ा सीगा उहदे विच, वह फैक्ट्री का पानी लैके आउंदा लीडरां कोले भी साडे फैक्ट्री ने इन्ना साडे पिंड बर्बाद करते, साडा आह बर्बाद करते। भाई एक मिनट खड़ जी यार प्लीज, तो किवें साडा जिहड़ा सारा कुछ बर्बाद करता। इस करके दिखाया सी ना फैक्ट्री का, पर लीडर को जो तुम जाओगे भी साड़ी आ दुख आ, थोड़ा दुख धरने तो अंदोलन तो बिना थोड़ा दुख नहीं सुनते, जिन्ना टाइम तुम रोड सड़क नहीं घेर थोड़ा दुख नहीं सुनते। इस करके मैं लाका निवासियों उन्होंने दिनों बेनती करता जेडे भी थोड़ा पिंड द्वारे बोले अपना अपना पिंड वकीलों जो पिंड ने गे जीरे पूरे हल्के इलाके मैं बेनती करता, जीरा जो पूरा हल्का है जिला कि फिरोजपुर, फिरोजपुर के मैं पूरे जिला निवासियों इलाका निवासियों को बेनती करता कि तुम इस चीज़ का डट के विरोध करो। सारे जने ये ना हो भी इन्हों पिंड का मसला उन्होंने पिंड का मसला है, फैक्ट्री कोई एक पिंड को प्रभावित नहीं करती, वो पूरे इलाके को प्रभावित करती है। इस करके पूरे इलाके को बेनती करता जे आने वाले दिनों में कोई अंदोलन फिट रहे हैं, देखो सरकारां तां इह नहीं हैगियां भी जे तुसीं जाओगे किसी अफसर कोले जां SSP कोले जां DC कोले जां किसी कोले जाओगे तुहाडा कोई मसला हल होऊ, यह मसला हल होने वाले तुहानूं अंदोलन फिटना पैना है। इस करके मैं बेनती करता नौजवानों ने पहलकदमी की है, इन्हों का जे अंदोलन फिटते हैं इस अंदोलन के साथ दिओ। मैं एक गल कहना हुंदा, मेरे कोले भरा ने भी साडा आह काम आ, ਸਾਡਾ ਕੰਮ ਸਾਡੀ ਸਾਰੀ ਟੀਮ ਅਸੀਂ ਕਹਿੰਦੇ ਹੁੰਦੇ ਹਾਂ ਵੀ ਪਹਿਲਾਂ ਤਰੀਆਂ ਵਸਾ ਕੇ ਥੱਲੇ ਤਾਂ ਬੈਠੋ, ਧਰਨੇ ਤਾਂ ਬੈਠੋ, ਫਿਰ ਹੀ ਤੁਹਾਡੇ ਨਾਲ ਲੋਕ ਜੁੜਨਗੇ। ਜੇ ਤੁਸੀਂ ਧਰਨੇ ਤਾਂ ਦਰੀਆਂ ਵਸਾ ਕੇ ਨਹੀਂ ਬੈਠਣਗੇ, ਜੇ ਤੁਸੀਂ ਕਹੋਗੇ ਸਾਡਾ ਇੰਝ ਮਸਲਾ ਹੱਲ ਹੋ ਜਾਊ, ਨਹੀਂ ਹੁੰਦਾ, ਧਰਨੇ 'ਤੇ ਬੈਠਣਾ ਪਊਗਾ, ਲੜਨਾ ਪਊਗਾ, ਸਰਕਾਰਾਂ ਨਾਲ ਸਿਸਟਮ ਨਾਲ ਲੜਨਾ ਪਊਗਾ, ਫਿਰ ਜਾ ਕੇ ਤੇ ਮਸਲਾ ਹੱਲ ਹੋਊ। ਇਸ ਕਰਕੇ ਨਾ ਇਹ ਫੈਕਟਰੀ 'ਤੇ ਪ੍ਰਭਾਵਿਤ ਨੇਗੇ, ਪਹਿਲੀ ਗੱਲ ਸਰਕਾਰੇ ਦੁਆਰੇ ਅਸੀਂ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ, ਸਰਕਾਰੇ ਦੁਆਰੇ ਆਵਾਜ਼ ਤਾਂ ਮੇਰੀ ਪਹੁੰਚ ਜਾਂਦੀ ਹੈ ਪਰ ਉਹ 'ਤੇ ਅਸਰ ਨਹੀਂ ਹੁੰਦਾ, ਆਵਾਜ਼ ਤਾਂ ਮੇਰੀ ਭਗਵੰਤਰਾ ਸਾਰੀਆਂ ਵੀਡੀਓ ਦੇਖਦਾ ਪਹੁੰਚ ਜਾਂਦੇ ਪਰ ਅਸਰ ਨਹੀਂ ਹੁੰਦਾ ਉਹਦਾ। ਇਹ ਕੋਈ ਬਾਹਰਲਾ ਦੇਸ਼ ਆ ਵੀ ਹੈ ਵੀ ਆਹ ਲੋਕ ਇੱਥੇ ਬੋਲੀ ਨਾਲ ਜਾ ਕੇ ਸੁਣ ਲੈਣਗੇ, ਨਾ ਇਹ ਤਾਂ ਇੱਕ ਵਿਆਹ ਆ, ਜਿਵੇਂ ਵਿਆਹ ਤੋਂ ਪਹਿਲਾਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ, ਬੋਲਣਾ ਪੈਂਦਾ ਜਾ ਕੇ ਲੋਕਾਂ ਨੂੰ ਜੋੜਨਾ ਪੈਣਾ, ਤੁਹਾਨੂੰ ਲੜਾਈ ਤੁਹਾਨੂੰ ਲੜਨੀ ਪੈਣੀ ਆ। ਅੱਜ ਮੈਂ ਤੁਹਾਡੇ ਹੱਕ 'ਚ ਬੋਲਿਆ, ਹੋਰ ਤੁਹਾਡੇ ਚੰਗੇ ਲੋਕ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਆਪਣੀ ਕੁਦਰਤ ਨੂੰ ਪਿਆਰ ਕਰਦੇ ਨੇ, ਆਪਣੇ ਵਾਤਾਵਰਨ ਨੂੰ ਪਿਆਰ ਕਰਦੇ ਨੇ, ਉਹ ਤੁਹਾਡੇ ਹੱਕ ਦੇ ਵਿੱਚ ਆਉਣਗੇ। ਇਸ ਕਰਕੇ ਮੈਂ ਬੇਨਤੀ ਕਰਦਾ ਇਹਨਾਂ ਦੇ ਭਰਾਵਾਂ ਦੀ ਆਵਾਜ਼ ਤਰਨ ਤਰਨ ਆਪਣਾ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਵਿੱਚ ਇਹਨਾਂ ਦੀ ਆਵਾਜ਼ ਸਾਂਝੀ ਕਰਕੇ ਉੱਥੋਂ ਦੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾ ਦਿਓ। ਇਹ ਇਕੱਲਾ ਇਹਨਾਂ ਦੇ ਘਰੇ ਅੱਗ ਲੱਗੀ ਹੈ, ਪੂਰੇ ਪੰਜਾਬ ਦੇ ਵਿੱਚ ਅੱਗ ਲੱਗੀ ਪਈ ਹੈ ਤੇ ਹੋਰ ਲੱਗਣ ਲਈ ਜਾ ਰਹੀ ਹੈ, ਹੋਰ ਵੀ ਕਿਤੇ ਆਊਗਾ। ਪੰਜਾਬ ਦਾ ਪਾਣੀ ਜਿਹੜੀਆਂ ਫੈਕਟਰੀਆਂ ਬਰਬਾਦ ਕਰੀ ਜਾਂਦੀਆਂ ਨੇਗੀਆਂ, ਸਾਨੂੰ ਫੈਕਟਰੀਆਂ ਦੀ ਹੱਥ ਮੰਨ ਕੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਸਾਨੂੰ ਇਹੋ ਜਿਹੀਆਂ ਫੈਕਟਰੀਆਂ ਇਹੋ ਜਿਹੇ ਪੈਸੇ ਦੀ ਕੋਈ ਲੋੜ ਨਹੀਂ। ਸਹੀ ਗੱਲ, ਜਿਹੜੇ ਸਾਡੇ ਪਾਣੀ ਬਰਬਾਦ ਕਰਦੇ ਨੇ, ਸਾਨੂੰ ਕੀ ਲੋੜ ਆ ਯਾਰ ਫੈਕਟਰੀਆਂ ਦੀ। ਹਿਮਾਚਲ 'ਚ ਲਾ ਲਓ, ਰਾਜਸਥਾਨ 'ਚ ਲਾ ਲਓ, ਬਾਈ ਹੁਣ ਪਾਣੀ ਤੋਂ ਬਿਨਾਂ ਨਾ ਤਾਂ ਕੋਈ ਫਸਲ ਹੋਣੀ ਹੈ ਨਾ, ਮੁੜ ਕਿਸੇ ਨੂੰ ਜ਼ਮੀਨਾਂ ਨੇ ਨਹੀਂ ਪੁੱਛਣਾ ਨਾ, ਪਸ਼ੂ ਮਰੀ ਜਾਂਦੇ ਆ, ਬਈ ਬੁਰਾ ਹਾਲ ਆ ਨਾ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਜਿੰਨੀ ਨੌਜਵਾਨ ਪੀੜ੍ਹੀ ਹੈ ਨਾ ਬਾਈ, ਸਾਰੇ ਉੱਠ ਖੜੋ ਯਾਰ ਹੁਣ, ਐਵੇਂ ਨਾ ਕਿ ਉਹ ਜੇ ਵੀ ਉਹ ਅੱਗੇ ਲੱਗ ਗਿਆ ਸਾਨੂੰ ਨਹੀਂ ਲੋੜ ਹੈ ਨਾ, ਅੱਗੇ ਕੋਈ ਨਹੀਂ ਭਰਾਓ ਅਸੀਂ ਲੱਗੇ, ਤੁਸੀਂ ਸਾਡੇ ਨਾਲ ਅੱਗੇ ਲੱਗ ਜਾਓ, ਠੀਕ ਹੈ ਨਾ। ਪਰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਜਿੰਨੇ ਵੀ ਵੀਰ ਭੈਣ ਯਾਰ ਇਕੱਠੇ ਹੋ, ਕਿਉਂਕਿ ਉਹ ਆਪਣੀ ਨਾ ਹੁਣ ਨਸਲਾਂ ਦੀ ਗੱਲ ਆ ਗਈ, ਫਸਲਾਂ ਦੀ ਵੀ ਨਸਲਾਂ ਦੀ ਵੀ, ਹੋਂਦ ਖਤਮ ਹੋ ਜੂ ਬਾਈ ਜੀ। ਇਹ ਨਾ ਸੋਚੋ ਪੰਜਾਬ ਰਹਿਣ ਚੁੱਕਰ ਹੀ ਨਹੀਂ ਰਹਿਣਾ ਯਾਰ, ਪੰਜਾਬ ਬਰਬਾਦ ਹੋ ਗਿਆ, ਪੰਜਾਬ ਉਜੜ ਗਿਆ। ਅੱਜ ਇੱਕ ਤੈਨੂੰ ਮੈਂ ਗੱਲ ਦੱਸਦਾ, ਹੁਣ ਮੈਂ ਇੱਥੋਂ ਆਇਆ ਪਿੰਡ ਨਾ ਆਪਣਾ ਧਰਮਗੜ੍ਹ ਪਿੰਡ ਤੋਂ ਆਇਆ, ਉੱਥੋਂ ਦੇ ਨਾਲ ਹੀ ਉੱਥੋਂ ਫੜ ਕੇ ਨਾ ਕਿਸੇ ਨੇ ਪਰਚਾ ਪਾਤਾ, ਮੈਂ ਉੱਥੋਂ ਬੋਲ ਕੇ ਆਇਆ ਹੁਣ, ਪੁਲਿਸ ਵਾਲਿਆਂ ਦਾ ਕੀ ਕੰਮ ਆ, ਨਾ ਤਾਂ ਇਹ ਪਤਾ ਵੀ ਕਿਹਦਾ ਕਸੂਰ ਆ, ਬਸ ਲੀਡਰ ਦਾ ਫੋਨ ਆ ਗਿਆ, ਉੱਥੋਂ ਫੜ ਕੇ ਪਰਚਾ ਪਾਤਾ, ਠੋਕਤਾ। ਉਹ ਬੰਦਾ ਕੋਈ ਕਾਂਗਰਸ ਨਾਲ ਸੰਬੰਧ ਰੱਖਦਾ ਹੋਣਾ, ਯਾਰ ਮੇਰੀ ਗੱਲ ਸੁਣੋ, ਜੇ ਤੁਸੀਂ ਉਹਨਾਂ ਵਾਲਾ ਕਾਂਗਰਸ ਅਕਾਲੀ ਵਾਲਾ ਕੰਮ ਕਰਨ ਲੱਗੇ, ਫਿਰ ਤੁਸੀਂ ਟੱਟੂ ਦਾ ਬਦਲਾ ਲੈ ਕੇ ਆਏ, ਤੁਸੀਂ ਕਾਹਦਾ ਬਦਲਾ ਲੈ ਕੇ ਆਏ ਹੋ, ਉਹ ਤਾਂ ਉਹ ਕੰਮ ਕਰਦੀ ਸੀਗੀ। ਹੁਣ ਸਾਡੇ ਲੋਕਾਂ ਨੂੰ ਕੋਈ ਚੰਗਾ ਰਸਤਾ ਚਾਹੀਦਾ, ਸਾਡੇ ਲੋਕਾਂ ਨੂੰ, ਤੁਸੀਂ ਉਹੀ ਜਿਹੜਾ ਬਦਲਾ ਖੋਰੀ ਯਾਰ ਅੱਧੀ ਰਾਜਨੀਤੀ ਕਰ ਰਹੇ ਹੋ, ਵੀ ਬੱਬੇ ਹੀ ਬਦਲਾ ਲੈਣਾ ਆਪਾਂ, ਰਾਜਨੀਤੀ 'ਚ ਫਿਰ ਬਦਲਾਅ ਕਦੋਂ ਆਊਗਾ। ਫਿਰ ਇਹ ਲੋਕ ਕਹਿੰਦੇ ਬੋਲੋ ਨਾ ਇਹਨਾਂ ਦੇ ਖਿਲਾਫ਼, ਜੇ ਬੋਲੋ ਨਾ, ਹੁਣ ਮੇਰੀ ਗੱਲ ਸੁਣੋ, ਜੇ ਇਹਨਾਂ ਦੇ ਖਿਲਾਫ਼ ਆਪਣਾ ਅਸੀਂ ਬੋਲੀਏ, ਇਹ ਨਵੀਂ ਸਰਕਾਰ ਬਣੀ ਹੈ ਜੀ, ਬੜਾ ਥੋੜ੍ਹਾ ਟਾਈਮ ਹੋਇਆ ਇਹਨਾਂ ਦੇ ਖਿਲਾਫ਼ ਆਪਣਾ ਬੋਲੋ, ਨਾ ਬੋਲੋ ਪਹਿਲਾਂ ਵਾਲੇ ਖਿਲਾਫ਼, ਪਹਿਲਾਂ ਵਾਲੇ ਵੀ ਇਹੀ ਕਹਿੰਦੇ ਹੁੰਦੇ ਸਾਡੇ 5 ਸਾਲ ਅਸੀਂ ਹੁਣ ਆਇਆ, ਇਹ ਤਾਂ ਸ਼ੁਰੂ ਤੋਂ ਹੁੰਦਾ ਹੈ ਬਾਈ, ਤਾਂ ਬੋਲਣਾ ਪੈਣਾ। ਜੇ ਅੱਜ ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ ਥੋੜ੍ਹਾ ਮੋਟਾ ਲੜਦੇ ਨੇ, ਬੋਲਦੇ ਨੇ, ਤਾਂ ਇਹ ਪੰਜਾਬ ਬੱਚਾ ਖੜਾ, ਨਹੀਂ ਤਾਂ ਹੋਰਾਂ ਸਟੇਟਾਂ ਸੂਬਿਆਂ ਦੇ ਵਿੱਚ ਨਿਗਾਹ ਮਾਰ ਲਓ ਬਾਈ, ਰੌਲਾ ਹੋਣਾ ਵੱਡਾ ਬਣ ਗਿਆ, ਆਈਲੈਟਸ ਦਾ ਨਾ ਜਨਾ ਖਣਾ ਕਰਕੇ ਬਾਹਰ ਨਿਕਲ, ਸਾਨੂੰ ਕਹਿੰਦਾ ਕੀ ਹੈ ਯਾਰ, ਅਸੀਂ ਤਾਂ ਬਾਹਰ ਚਲੇ ਜਾਣਾ, ਵੱਡਾ ਦਾ ਇੱਕ ਆਹ ਪੁਆਇੰਟ ਉੱਠਦਾ ਹਰੇਕ ਮੁੰਡਾ ਯਾਰ, ਸਾਨੂੰ ਵੀ ਤੁਸੀਂ ਮੈਨੂੰ ਅੱਜ ਆ ਕੇ ਕਿੱਥੋਂ ਮਿਲਿਓ ਆਪਣਾ, ਪਹਿਲੀ ਵਾਰ ਮਿਲਿਓ? ਹਾਂਜੀ ਹਾਂਜੀ, ਲੋਕ ਮੇਰੇ ਨਾ 20 ਮੇਰੇ, ਜੇ ਕੋਈ ਮੈਂ ਇਹੋ ਜਿਹੀ ਗੱਲ ਬੋਲ ਤਾਂ ਮੇਰਾ ਭੰਡੀ ਪ੍ਰਚਾਰ ਕਰਦੇ ਨੇ, ਤੁਹਾਨੂੰ ਮੇਰਾ, ਮੈਂ ਹਜੇ ਮੈਂ ਪਾਣੀ ਵੀ ਨਹੀਂ ਪੀਤਾ ਘਰੇ ਆ ਕੇ, ਪਹਿਲਾਂ ਮੈਂ ਤੁਹਾਡੀ ਗੱਲ ਸੁਣੀ ਆਹ ਲੋਕਾਂ ਨੂੰ, ਤੁਹਾਨੂੰ ਮੇਰਾ ਕਿਵੇਂ ਲੱਗਿਆ ਮੇਰਾ, ਤੁਸੀਂ ਜੇ ਮੈਂ ਤੁਹਾਨੂੰ ਬੁਰਾ ਲੱਗਿਆ ਤਾਂ ਬੁਰਾ ਕਹਿੰਦੇ? ਨਹੀਂ ਨਹੀਂ ਨਹੀਂ, ਬਿਲਕੁਲ ਵਧੀਆ ਲੱਗਿਆ ਯਾਰ, ਇੱਥੇ ਲੋਕ ਮੇਰਾ ਭੰਡੀ ਪ੍ਰਚਾਰ, ਨਹੀਂ ਨਹੀਂ ਬਾਈ, ਅਸੀਂ ਆਪਾਂ ਵੀ, ਮੈਂ ਜੇ ਬੋਲਦਾ ਕਿਸੇ ਦਾ ਨਹੀਂ ਬਾਈ, ਇਹਨੇ ਗੱਲ ਕੀ
ਕੀਤੀ ਨਹੀਂ ਵੀ ਮੈਂ ਬਾਹਲਾ ਤਕੜਾ ਹੈ ਨਾ ਸਾਨੂੰ ਐ ਆਰਾਮ ਨਾਲ ਵਧੀਆ ਬਹਿ ਕੇ ਵਧੀਆ ਗੱਲਾਂ ਕੀਤੀਆਂ ਜਾਂ ਕਈ ਹੁੰਦੀ ਮੈਂ ਨਾ ਚਾਰ ਬੰਦੇ ਜੁੜ ਜਾਣ ਪਰਾਂ ਹੋ ਜਾ ਹਨਾ ਤੇ ਹੁਣ ਬਣ ਕੇ ਚਲੋ ਵੀ ਵੱਡੇ ਵੱਡੇ MLA ਉਹਨਾਂ ਨੂੰ ਵੀ ਇੰਨੇ ਲੋਕ ਜੁੜੇ ਹੋਣੇ ਜਿੰਨੇ ਬਾਈ ਨੂੰ ਜੁੜੇ ਹਨਾ ਵਿਲਨ ਪੇਜ ਪਹੁੰਚਣ ਵਾਲਾ ਤੇ ਬਾਇਕ ਹੁੰਦਾ ਦਿਲ 'ਚ ਜਿਹੜਾ ਲੋਕਾਂ ਲਈ ਪਿਆਰ ਆ ਉਵੇਂ ਵੱਡੇ ਪੱਧਰ ਤੇ ਵੀ ਜਿਵੇਂ ਹੈਗਾ ਜੋ ਬਾਈ ਦੀ ਗੱਲ ਆ ਵੀ ਜੋ ਦਿਲ 'ਚ ਆ ਉਹੀ ਮੂੰਹ ਤੇ ਆ ਇਵੇਂ ਹੈ ਨਾ ਬਾਈ ਮੈਂ ਯਾਰ ਕਦੇ ਵੀ ਮੈਂ ਤੁਹਾਨੂੰ ਗੱਲ ਦੱਸਾਂ ਕਦੇ ਵੀ ਮੈਂ ਸੋਚ ਸਮਝ ਕੇ ਮੰਨ ਕੇ ਜਾਲ ਆਪਦੀ ਜਿਹੜਾ ਸੋਚਣ ਸਮਝਣ ਵਾਲਾ ਉਹਦਾ ਸਤਾਨ ਹੁੰਦਾ ਜਿਹੜੀ ਗੱਲ ਤੁਹਾਡੇ ਮਨ 'ਚ ਆ ਦਿਲ 'ਚ ਆ ਉਹ ਲੋਕਾਂ ਅੱਗੇ ਕੱਢ ਕੇ ਰੱਖੋ ਜੇ ਸਤਾਨ ਬਣਨਾ ਤੁਸੀਂ ਸ਼ੈਤਾਨ ਤਾਂ ਹਮੇਸ਼ਾ ਗੁਰਬਾਣੀ ਕਹਿੰਦੀ ਹੈ ਕਹਿੰਦਾ ਵੀ ਜਿਹੜੇ ਪੜ੍ਹੇ ਲਿਖੇ ਡਾਕਟਰ ਵਕੀਲ ਨੇਗੇ ਕਹਿੰਦਾ ਪੜ੍ਹ ਪੜ੍ਹ ਗੱਡੇ ਲੱਦੀ ਹੈ ਪਰ ਇਹ ਸਾਰੇ ਬੇਕਾਰ ਬੰਦੇ ਨੇਗੇ ਪੜ੍ਹੋ ਤੁਸੀਂ ਉਸ ਚੀਜ਼ ਨੂੰ ਪੜ੍ਹੋ ਗੁਰਬਾਣੀ ਨੂੰ ਪੜ੍ਹੋ ਉਸ ਨੂੰ ਸਮਰਪਿਤ ਹੋ ਪੜ੍ਹੇ ਲਿਖੇ ਜੇ ਵਕੀਲ ਮੈਂ ਕਹਿੰਦਾ ਜਿਹੜੇ ਇੰਨੇ ਪੜ੍ਹੇ ਲਿਖੇ ਵਕੀਲ ਹੁੰਦੇ ਨੇ ਜੱਜ ਹੁੰਦੇ ਨੇ ਆਹ ਮੈਂ ਅੱਜ ਇੱਥੇ ਪੁਲਿਸ ਵਾਲਿਆਂ ਕੋਲ ਜਾ ਕੇ ਆਇਆ ਥਾਣੇਦਾਰ SHO ਨੇ ਫੜ ਕੇ DC ਆਪਣੇ DSP ਨੇ ਪਰਚੇ ਗਲਤ ਪਤਾ ਉਹਨਾਂ ਨੂੰ ਤੁਸੀਂ ਪੜ੍ਹੇ ਲਿਖੇ ਮੰਨੋਗੇ ਜਿਹੜਾ ਜਿਹਦੀ ਇਨਸਾਨੀਅਤ ਨਹੀਂ ਹੈ ਜਿਹੜਾ ਜਿਹੜਾ ਤੁਸੀਂ ਉਹਨਾਂ ਨੂੰ ਕੀ ਪੜ੍ਹੇ ਲਿਖੇ ਮੰਨੋਗੇ ਡਾਕਟਰ ਵਕੀਲ ਪੜ੍ਹੇ ਲਿਖੇ ਤੁਰੇ ਫਿਰਦੇ ਨੇ ਲੋਕਾਂ ਨਾਲ ਕਿਵੇਂ ਬੋਲਦੇ ਸਭ ਤੋਂ ਵੱਧ ਲੜਾਉਣ ਵਾਲੇ ਵਕੀਲ ਨੇ ਲੋਕਾਂ ਨੂੰ ਮੈਂ ਨਹੀਂ ਕਹਿੰਦਾ ਵੀ ਸਾਰੇ ਬਹੁਤ ਸਾਰੇ ਅੱਜ ਇੱਕੋ ਉੱਥੇ ਚੰਗਾ ਵਕੀਲ ਮਿਲਿਆ ਇੱਕ ਭਰਾ ਮੈਂ ਵਕੀਲ ਉੱਥੇ ਆਇਆ ਬੋਲਣ ਉਹ ਵਕੀਲ ਉੱਥੇ ਜਾ ਕੇ ਉਹਨਾਂ ਨੇ ਸਾਰਾ ਕੁਝ ਦੱਸਿਆ ਵੀ ਆਹ ਜਿਹੜਾ ਪਰਚਾ ਹੈ ਪਰਚੇ ਨਹੀਂ ਬਣਦਾ ਇਹ ਚੰਗੇ ਬੰਦੇ ਹੀ ਉੱਥੇ ਪਏ ਨੇ ਇਹ ਨਹੀਂ ਹੈਗਾ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਕਾਰਨ ਇਹ ਆ ਕਿ ਆਪਣਾ ਲੋਕਾਂ ਦੇ ਸਾਹਮਣੇ ਆਪਣੇ ਜਜ਼ਬਾਤ ਮੈਂ ਉਹ ਮੈਂ ਆਪਣੀ ਜਿਹੜੀ ਗੱਲ ਮੇਰੀ ਦਿਲ 'ਚ ਆ ਉਹੀ ਮੇਰੇ ਮੂੰਹ 'ਤੇ ਆ ਅਤੇ ਮੈਂ ਕਹਿਣਾ ਚਾਹੁੰਦਾ ਬਸ ਇਹਨਾਂ ਭਰਾਵਾਂ ਦੀ ਮੈਂ ਗੱਲ 'ਤੇ ਆਵਾਂ ਕਿ ਭਰਾਵੋ ਅੱਜ ਇਹਨਾਂ ਦੇ ਪਿੰਡਾਂ ਦੇ ਮਸਲਾ ਨਹੀਂ ਹੈਗਾ ਪੂਰੇ ਪੰਜਾਬ ਦਾ ਮਸਲਾ ਫੈਕਟਰੀਆਂ ਜਿਹੜੀਆਂ ਤੁਹਾਡੀਆਂ ਫੈਕਟਰੀਆਂ ਵਾਲੇ ਕੀ ਕਰ ਰਹੇ ਨੇ ਤੁਹਾਡਾ ਜਿਹੜਾ ਪਾਣੀ ਹੈ ਉਹ ਕਿਸਾਨ ਆ ਕਿਸਾਨ 3 ਫੁੱਟ ਤੋਂ ਥੱਲੇ ਧਰਤੀ ਦੋਸਤ ਨਹੀਂ ਕਰ ਸਕਦਾ ਜਿਹੜਾ ਫੈਕਟਰੀਆਂ ਇੰਡਸਟਰੀਆਂ ਨੇ ਉਹ 100-100, 200-200, 500-500 ਫੁੱਟ 'ਤੇ ਜਾ ਕੇ ਤੁਹਾਡੀ ਜ਼ਮੀਨ ਨੂੰ ਦੂਸ਼ਿਤ ਕਰੀ ਜਾਂਦੇ ਨੇ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਆ ਫੈਕਟਰੀਆਂ ਇੰਡਸਟਰੀਆਂ ਜਿੰਨੀਆਂ ਵੀ ਥੱਲੇ ਪਾਣੀ ਇੱਕ ਗੱਲ ਹੋਰ ਕੀ ਹੁੰਦੀ ਹੈ ਕਿ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਅਸੀਂ ਇਹ ਗੱਲ ਲੱਖੇਬਾਜੀ ਨੇ ਇਹ ਗੱਲ ਉੱਥੇ ਛੇੜੀ ਭਗਵੰਤ ਦੇ ਸਾਹਮਣੇ ਕਹਿੰਦਾ ਵੀ ਲੱਖੇਬਾਈ ਨੇ ਇਹ ਗੱਲ ਛੇੜੀ ਕਹਿੰਦਾ ਜਿਹੜੇ ਤੁਸੀਂ ਫੈਕਟਰੀਆਂ ਭਗਵੰਤ ਮਾਨ ਨੇ ਆਪ ਵੀ ਖੁਦ ਗੱਲ ਕਹੀ ਹੈ ਇਹ ਗੱਲ ਖੁਦ ਭਗਵੰਤ ਮਾਨ ਨੇ ਆਪ ਗੱਲ ਕਹੀ ਆ ਜਿਹੜੀ ਮੈਂ ਲੋਕਾਂ ਅੱਗੇ ਰੱਖਣ ਲਈ ਜਾ ਰਿਹਾ ਇਹ ਚਾਹੇ CM ਸਾਹਿਬ ਨੂੰ ਜਾ ਕੇ ਪੁੱਛ ਲਓ ਕਹਿੰਦਾ ਵੀ ਜਦੋਂ ਅਸੀਂ ਫੈਕਟਰੀਆਂ ਇੰਡਸਟਰੀਆਂ ਸਾਪਾਂ ਮਾਰਦੇ ਹਾਂ ਜਦੋਂ ਮੰਨ ਕੇ ਚੱਲ ਵੀ ਜਿਹੜਾ ਪਾਣੀ ਥੱਲੇ ਦੂਸ਼ਿਤ ਕਰ ਰਹੇ ਨੇ ਸਾਡੇ ਕੋਲੇ ਕੰਪਲੇਂਟ ਆ ਗਈ ਉਹਨਾਂ ਕੋਲੇ ਨਾ ਜੇ ਕਈ ਸੈਲਰਾਂ ਦਾ ਵੀ ਕਈ ਨਾ ਇਹ ਜੇ ਪੋਲਟਰੀ ਫਾਰਮ ਵੀ ਬਣੇ ਹੋਏ ਨੇ ਜਿਹੜੇ ਥੱਲੇ ਉਹ ਜਿਹੜਾ ਹੁਣ ਉਹ ਮੁਰਗੇ ਪਾਲਦੇ ਨੇ ਉਹਨਾਂ ਦਾ ਪਾਣੀ ਥੱਲੇ ਜਿਹੜਾ ਗੰਦ ਉਹ ਥੱਲੇ ਬੋਰਾਂ ਦੇ ਵਿੱਚ ਦੂਸ਼ਿਤ ਕਰੀ ਜਾਂਦੇ ਉਹ ਵੀ ਬਣੇ ਹੋਏ ਨੇ ਮੱਖੀਆਂ ਦਾ ਵੀ ਲੋਕਾਂ ਨੂੰ ਬਹੁਤ ਵੱਡੀ ਪ੍ਰੋਬਲਮ ਆ ਉਹਦਾ ਵੀ ਕਹਿੰਦਾ ਜਦੋਂ ਅਜਿਹੇ ਥਾਵਾਂ 'ਤੇ ਜਾ ਕੇ ਛਾਪਾ ਮਾਰਦੇ ਆ ਉੱਥੇ ਕੀ ਹੁੰਦਾ ਤੁਹਾਨੂੰ ਉੱਥੇ ਜਦੋਂ ਤੁਸੀਂ ਜਾਓਗੇ ਤੁਹਾਡਾ ਜਿਹੜਾ ਪਿੱਛੇ ਜਿਹੜਾ ਉਹ ਪਾਣੀ ਥੱਲੇ ਧੱਕ ਰਹੇ ਨੇ ਉਹ ਤੁਹਾਨੂੰ ਨਹੀਂ ਦਿਖਾਇਆ ਜਾਣਾ ਤੁਸੀਂ ਜਾ ਕੇ ਉੱਥੇ ਚਲੇ ਜਾਓਗੇ ਉਸ ਨੂੰ ਦਿਖਾ ਦੇਣਗੇ ਆਹ ਤਾਂ ਇਸ 'ਤੇ ਪਾਣੀ ਜਿਹੜਾ ਮੰਨ ਕੇ ਚੱਲ ਜਿੰਨਾ ਉਦੋਂ ਜਦੋਂ ਮੰਨ ਕੇ ਚੱਲ ਉੱਥੇ ਕੰਮ ਚੱਲ ਰਿਹਾ ਉੱਥੇ ਸ਼ਰਾਬ ਬਣ ਰਹੀ ਹੈ ਸ਼ਰਾਬ ਵਾਲੀ ਫੈਕਟਰੀ ਉਦਾਹਰਨ ਲਾ ਲਓ ਸ਼ਰਾਬ ਵਾਲੀ ਫੈਕਟਰੀ ਦੇ ਵਿੱਚ ਸ਼ਰਾਬ ਬਣਦੀ ਆ ਰੋਜ਼ 1000 ਬੋਤਲ ਬਣਦੀ ਆ ਜਦੋਂ ਉਹਨਾਂ ਨੂੰ ਪਤਾ ਵੀ ਛਾਪਾ ਪੈਣਾ ਉਹ ਕੰਮ ਸਲੋ ਕਰ ਦੇਣਗੇ ਉਹ ਪਾਣੀ ਉਹ ਦਿਖਾ ਦੇਣਗੇ ਦੇਖੋ ਜੀ ਸਾਡੇ ਤਾਂ ਫੈਕਟਰੀ ਦੇ ਵਿੱਚ ਜਾ ਕੁਛ ਹੈ ਨਹੀਂ ਸਹੀ ਹੈ ਬਿਲਕੁਲ ਉਹ ਦਿਖਾ ਦੇਣਗੇ ਦੇਖੋ ਜੀ ਇਸ ਤਾਂ ਪਾਣੀ ਥੱਲੇ ਹੀ ਨਹੀਂ ਪਾ ਹੀ ਨਹੀਂ ਰਹੇ ਪਰ ਜਿੱਥੇ ਪਾ ਰਹੇ ਨੇ ਇੱਥੋਂ ਘਾਪਲਾ ਹੁੰਦਾ ਉਹ ਸਾਹਮਣੇ ਨਾ ਤੁਹਾਡੇ ਇਸ ਕਰਕੇ ਇਹ ਭਗਵੰਤ ਨੇ ਖੁਦ ਆਪ ਗੱਲ ਕਹੀ ਕਹਿੰਦਾ ਅਸੀਂ ਫੜੀਏ ਕਿਵੇਂ ਕਹਿੰਦਾ ਪਾਣੀ ਜਹਾਂ ਇਤਨਾ ਸਾਨੂੰ ਪਤਾ ਲੱਗਦਾ ਪਾਣੀ ਦੂਸ਼ਿਤ ਹੋ ਰਿਹਾ ਕਹਿੰਦਾ ਪਰ ਹੁਣ ਉਹਨੇ ਗੱਲ ਕਹੀ ਸੀ ਵੀ ਅਸੀਂ ਉਹ ਚੀਜ਼ ਤੇ ਕਰਾਂਗੇ ਕਹਾਉਣਾ ਚਾਹਣਾ ਪੰਜਾਬ ਦੇ ਅਸੀਂ ਮੁੱਖ ਮੰਤਰੀ ਨੂੰ ਵੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਵੀ ਪੰਜਾਬ ਦਾ ਪਾਣੀ ਬਰਬਾਦ ਹੋਣ ਤੋਂ ਬਚਾਓ ਤੇ ਦੂਜੀ ਮੇਰੀ ਬੇਨਤੀ ਇੱਕੋ ਹੀ ਆ ਵੀ ਲੋਕਾਂ ਨੂੰ ਲੋਕ ਇਸੀ ਤੇ ਜਾਗਰੂਕ ਹੋ ਲੋਕ ਆਪਣੀ ਲੜਾਈ ਲੜੋ ਬਸ ਬਾਈ ਕੁਝ ਹੋਰ ਕਹਿਣਾ ਚਾਹੁੰਦਾ ਬਹੁਤ ਮਿਹਰਬਾਨੀ ਸਾਹਿਬ ਸਾਡੀ ਤਾਂ ਬਾਈ ਇਹੋ ਹੀ ਆ ਵੀਰਾਂ ਨੂੰ ਹੁਣ ਵੀ ਬਾਈ ਤੁਹਾਡੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਸਾਡੇ ਕਰਕੇ ਜਿਹੜੇ ਸਾਡੇ ਪਿੰਡ ਦੇ ਲੋਕ ਹਨ ਜਾਂ ਸਾਡੇ ਨਾਲ ਦੇ ਪਿੰਡ ਸਾਡੇ ਇਲਾਕੇ ਦੇ ਖਾਸ ਕਰਕੇ ਬਾਈ ਤੁਹਾਡੇ ਕਰਕੇ ਤੁਰੇ ਫਿਰਦੇ ਹਨ ਅਸੀਂ ਇੰਨੀ ਵਾਟ ਆਏ ਆ ਇਹ ਸਾਡਾ ਵੀ ਜੀ ਕਰਦਾ ਸੀ ਬਾਹਰ ਨਿਕਲ ਜੀ ਸਿੰਘਾਸਲਾਨਾ ਤੇ ਕੋਮਾ ਬਸ ਬਾਈ ਜੀ ਪੰਜਾਬ ਦਾ ਇਕੱਲਾ ਇਕੱਲਾ ਨੌਜਵਾਨ ਮੈਂ ਤੁਹਾਨੂੰ ਇਸ ਚੀਜ਼ ਦਾ ਵਧਾਈ ਦਾ ਪਾਤਰ ਦਿੰਦਾ ਇਕੱਲਾ ਤੁਸੀਂ ਇਹ ਨਾ ਕਿਹਾ ਕਰੋ ਇਕੱਲਾ ਇਕੱਲਾ ਨੌਜਵਾਨ ਆਪਦਾ ਸੰਘਰਸ਼ ਆਪਣੇ ਲਈ ਬੋਲਣ ਸਿੱਖੋ ਆਪਣੇ ਹੱਕਾਂ ਲਈ ਲੜਨ ਸਿੱਖੋ ਤਾਂ ਤੁਹਾਨੂੰ ਲੋਕ ਮਾਣ ਸਨਮਾਨ ਪਿਆਰ ਦੇਣਗੇ ਮਾਣ ਸਨਮਾਨ ਤੁਹਾਨੂੰ ਮਿਲੂਗਾ ਜੋ ਤੁਸੀਂ ਲੜੋਗੇ ਬਾਈ ਚੱਕਰ ਆਉਣਾ ਲੱਤਾਂ ਫਿੱਕਣਾ ਲੱਤਾਂ ਦਾ ਇਹ ਹੁੰਦਾ ਬਾਈ ਹੁਣ ਮੈਂ ਤੁਹਾਨੂੰ ਅੱਜ ਗੱਲ ਦੱਸਣਾ